गुजारे ते 113 वरे गुरु घर की सेवा की बेनतियां कर रहे मालिका जे जिंदगी च भुल होगी तो मेनू माफ कर दो। असी सैकड़े गलतियां करते मेरे ख्याल कभी अरदास नहीं की होनी, पर उन्हां दा किन्ना उच्चा सुचा जीवन सी जिन्हां पांच गुरु साहिबाना के दर्शन उन्हां नूं गुरदा गद्दी का तिलक लाया, छिया गुरुआ के दिदारे किते, आप गुरु बन की इच्छा ही निजार की। बाबा बुढ़ा साहब जी गुरु के सिखो किन्ने महान सेवादार सन, जदों धन गुरु ग्रंथ साहब महाराज की संपूर्ण भीड़ बढ़ चुकी सी ना, ते धन गुरु अर्जन साहब महाराज कहन लगे सिखो कोई पवित्र शीस लैके आओ, इस गुरबाणी का प्रकाश श्री हरिमंदर साहब च करना। महाराज तुहाडा शीस बहुत पवित्र है। ते धन गुरु अर्जन साहब कहन लगे सिखो जिन्नी ये बाणी पवित्र है ना साडा उन्ना शीस पवित्र नहीं। बाबा बुढ़ा साहब जी को बुला गया। बाबा बुढ़ा साहब जी कहन लगे महाराज तुहाडा शीस बहुत पवित्र है। ते धन गुरु अर्जन साहब कहन लगे बाबा जी साडे शीस नालों तुहाडा शीस ज्यादा पवित्र है, क्योंकि तुहाडा शीस चौवां गुरुआं दे चरणां नूं लग चुका। यह सेवा भी ब्रह्म ज्ञानी बाबा बुढ़ा साहब जी नूं सौंपी। धन गुरु अर्जन साहब महाराज आप चौर साफ करते रहे, सारी रात सोचते रहे भी इस पवित्र महान बीड़ का सवेरे ग्रंथी किनू थापना। ये सारी रात सोचने तो बाद धन गुरु अर्जन साहब महाराज की सोच ब्रह्म ज्ञानी बाबा बुढ़ा साहब ते गई ते बचन किते, बुढ़ा साहब अब खोलो ग्रंथ ले हो आवाज सुने सब पंथ, अदब संग ग्रंथ तब खोला ले आवाज बुढ़ा मुख बोला, सुही महला पंजवा संता के कार्य आप खोलोया, हर काम करावण आया राम, तरत सुहावी ताल सुहावा बेच अमृत जल छाया राम। पहला हुक्मनामा जदों गुरु ग्रंथ साहिब का प्रकाश किया सी ये आया सी। धन गुरु अर्जन साहब कहन लगे बाबा जी जिथे रात को गुरु ग्रंथ साहब का सुखासन करना ना ये जगह भी तुसी नियुक्त करनी है, ये ड्यूटी भी भाई गुरदास जी ते बाबा बुढ़ा साहब जी की लाई गई। तो बाबा बुढ़ा साहब जी ने जिथे गुरु अर्जन साहब जी आराम करया करते थे ना उहदे बराबर ते एक पलंगा गुरु ग्रंथ साहब वास्ते ला दो। ते जदों धन गुरु अर्जन साहब मौका वेखण आए ते कहन लगे बाबा जी आ साडे वाला पलंगा चुक दिओ, महाराज तुसी कित्थे आराम करोगे। सतगुरु कहन लगे असीं भुंजे आराम करांगे भुंजे। इत्थों सानूं एक सीध लै लैणी चाहीदी कि गुरु साहिबान गुरबाणी दा किन्ना अदब करिया करदे सी। अज मैं वेख्या व्याहां शादियां च कई बार गुरु ग्रंथ साहिब का प्रकाश असी पीढ़े के थले प्रकाश कर दें, तो जोड़े परिवार के मैंबर के रिश्तेदार और बैठा उत्ते लेटे मारने होंगे उल्ट काम हो गया। सानू ये गल् दुख नाल कहनिया पैदा सी, छत्तीसगढ़ गए मरा मना ले रहे गुरु ग्रंथ साहिब का प्रकाश दिहाड़ा, तुसी सच करके जाण्यो कि उस पंडाल के विच घट तो घट भी 350 कुर्सी लगी सी। कोई यह नहीं सी वेख के कह सकता भी ये संगत हो रही कि किसी पैलस में बैठी, तो मैनू उत्थे फिर कहना पाया मैं क्या जेडे तुसी सारे कुर्सियां ते बह गए जे ना ताडे सारिया के गोडे डेड नहीं हो गए, तुसी जान बुझ के बैठे। गुरु अंगद साहब महाराज के समय की एक घटना है, दूसरे पातशाह ब्यास दरिया पार करके मालवे सिखी का प्रचार करते हुए हरि के पतन विखे आए, ते हरि के नगर दिन संतां मन नूं उड़ीक रहियां सन, सुंदर पलंगा सतगुर वास्ते डाया सी, महाराज आके पलंगे ते सज गए। हरि के नगर दे रहणा बख्तावर चौधरी बड़ा वड्डा तनाड़ ते बड़ा वड्डा हंकारी, उहनूं पता लगा ते उह भी आ गया, आ के ते महाराज दे सराहणे वाले बन्ने चढ़ के बह गए। संगतां ने बड़ा बुरा मनाया, जदों किसी ने कवाया ही ना ते चौधरी उठ के घर नूं चले गए।
ਕਿਸਾਨ ਨੇ ਬੇਨਤੀ ਕੀਤੀ ਮਹਾਰਾਜ ਕਿੱਡਾ ਮੂਰਖ ਬੰਦਾ ਲਾ ਕੇ ਮੂੜਾ ਡਿੱਠਾ ਵੀ ਜੇ ਤੂੰ ਚੌਧਰੀ ਆ ਤੇ ਮੂੜੇ ਤੇ ਬਹਿ ਜਾ ਮਹਾਰਾਜ ਤੁਹਾਡੀ ਇਹਨੇ ਜਰਾ ਜਿੰਨੀ ਵੀ ਪਰਵਾਹ ਨਹੀਂ ਕੀਤੀ ਤੁਹਾਡੇ ਆਏ ਸਿਰਾਣੇ ਵਾਲੇ ਬੰਨੇ ਚੜ੍ਹ ਕੇ ਬਹਿ ਗਿਆ ਤੇ ਸੁਭਾਵਕ ਬਚਨ ਦੂਸਰੇ ਪਾਤਸ਼ਾਹ ਦੇ ਬੁਖਾਰ ਬਿੰਦ ਵਿੱਚੋਂ ਨਿਕਲੇ ਪਲੰਗ ਪੰਘੂੜਾ ਕਛੂ ਨਾ ਰਹੋ ਅਬ ਤੇ ਇਨਕੋ ਸਭ ਕੁਛ ਦਹਿਓ ਕਰਨ ਬੇਅਬਦੀ ਮਡਿਅਨ ਕੈਰੀ ਨਾਸ ਦੇਤ ਕਰ ਬਡਿਓ ਬਡੇਰੀ ਬਡਿਓ ਨੂੰ ਸੋ ਠਾਨੇ ਸਨਮਾਨਾ ਸੋ ਜਾਨੋ ਉਹ ਹੋਏ ਮਾਨਾ ਮਹਾਰਾਜ ਕਹਿੰਦੇ ਪਲੰਗ ਪੰਘੂੜਾ ਕਛੂ ਨਾ ਰਹੋ ਨਾ ਇਹਦੇ ਹੁਣ ਪਲੰਗ ਰਹਿਣਗੇ ਤੇ ਨਾ ਇਹਦੇ ਪੰਘੂੜੇ ਰਹਿਣਗੇ ਅਬ ਤੇ ਇਨਕੋ ਸਭ ਕੁਛ ਦਹਿਓ ਦਹਿਓ ਅੱਗ ਦਾ ਨਾ ਹੁੰਦਾ ਅੱਜ ਤੋਂ ਬਾਅਦ ਸਭ ਕੁਛ ਅੱਗ ਵੀ ਸੜ ਗਿਆ ਕਰਨ ਬੇਅਬਦੀ ਮਡਿਅਨ ਕੈਰੀ ਜਿਹੜੇ ਆਪਣੇ ਬਜ਼ੁਰਗਾਂ ਦੀ ਬੇਅਬਦੀ ਕਰਨਗੇ ਵੱਡਿਆਂ ਦਾ ਅਪਮਾਨ ਕਰਨਗੇ ਮੈਂ ਵੇਖਿਆ ਆਪਣੇ ਜੀਵਨ ਵਿੱਚ ਛੋਟੇ ਹੁੰਦਿਆਂ ਗੁਰੂ ਕੇ ਸਿੱਖੋ ਕਿੰਨਾ ਬਜ਼ੁਰਗਾਂ ਦਾ ਅਦਬ ਕਰਦਾ ਸੀ ਅਸੀਂ ਸੁਣਿਆ ਵੀ ਕਰਦੇ ਵੀ ਇੰਨਾ ਅਦਬ ਬਜ਼ੁਰਗਾਂ ਦਾ ਕਰਿਆ ਕਰਦੇ ਸੀ ਨੌਜਵਾਨ ਇਹ ਚਾਰ ਬਜ਼ੁਰਗ ਥੜੇ 'ਤੇ ਬੈਠੇ ਹੋਣੇ ਨਾ ਅਤੇ ਰਾਹੀ ਘੋੜੀ ਤੋਂ ਲੰਘਣਾ ਅਤੇ ਉਹ ਘੋੜੀ ਤੋਂ ਥੱਲੇ ਉੱਤਰ ਜਾ ਕਰਦਾ ਸੀ ਵੀ ਸਾਹਮਣੇ ਸਾਡੇ ਬਜ਼ੁਰਗ ਬੈਠੇ ਇਹਨਾਂ ਦੇ ਸਾਹਮਣੇ ਘੋੜੀ 'ਤੇ ਚੜ੍ਹ ਕੇ ਨਹੀਂ ਲੰਘਣਾ ਬਰਾਤਾਂ ਜਾਇਆ ਕਰਦੀਆਂ ਸੀ ਬਜ਼ੁਰਗ ਅੱਗੇ ਆ ਕਰਦੇ ਸੀ ਅਤੇ ਨੌਜਵਾਨ ਬੱਚੇ ਪਿੱਛੇ ਆ ਕਰਦੇ ਸੀ ਹੁਣ ਬਜ਼ੁਰਗ ਪਿੱਛੇ ਹੁੰਦੇ ਅਤੇ ਨੌਜਵਾਨ ਅੱਗੇ ਹੁੰਦੇ ਵੱਡਾ ਗੱਲ ਕਰਿਆ ਕਰਦਾ ਸੀ ਛੋਟਾ ਉਹਦੀ ਗੱਲ ਨੂੰ ਕਦੇ ਕੱਢਿਆ ਨਹੀਂ ਸੀ ਕਰਦਾ ਵੀ ਇਹ ਸਾਡੇ ਵੱਡਿਆਂ ਦਾ ਬੋਲ ਆ ਇਹਨੂੰ ਅਸੀਂ ਫਲਾਉਣਾ ਇਹਦੀ ਕਾਟ ਨਹੀਂ ਕਰਨੀ ਹੁਣ ਮੈਂ ਵੇਖਿਆ ਬਹੁਤਿਆਂ ਕਹਿੰਦੇ ਬੁੱਢਿਆ ਤੈਨੂੰ ਕੀ ਪਤਾ ਹੁਣ ਜ਼ਮਾਨਾ ਪੜ੍ਹਾਈ ਲਿਖਾਈ ਦਾ ਆ ਗਿਆ ਪਰ ਪਤਾ ਨਹੀਂ ਜਿਹੜੇ ਬਜ਼ੁਰਗਾਂ ਨੇ ਇੰਨੀ ਹਾਰਡ ਵਰਕ ਮਿਹਨਤ ਕਰਕੇ ਮਾੜਾ ਖਾ ਕੇ ਮਾੜਾ ਪਹਿਨ ਕੇ ਸਾਨੂੰ ਇੰਨੀਆਂ ਫੀਸਾਂ ਦੇ ਕੇ ਸਕੂਲਾਂ ਵਿੱਚ ਪੜ੍ਹਾਇਆ ਹੁਣ ਅਸੀਂ ਆਪਣੇ ਆਪ ਨੂੰ ਗ੍ਰੈਜੂਏਟ ਕਹਾਉਂਦੇ ਹਾਂ ਨਹੀਂ ਮਹਾਰਾਜ ਦੇ ਬਚਨ ਹਨ ਇਤਿਹਾਸਿਕ ਬਚਨ ਹਨ ਕਰਨ ਬੇਅਬਦੀ ਵੱਡਿਅਨ ਕੈਰੀ ਨਾਸ ਦੇਤ ਕਰ ਵੱਡਿਓ ਮੰਡੇਰੀ ਵੱਡਿਓ ਨੂੰ ਸੋ ਠਾਨੇ ਸਨਮਾਨਾ ਜਿਹੜੇ ਵੱਡਿਆਂ ਦਾ ਸਨਮਾਨ ਕਰਨਗੇ ਵੱਡੇ ਨੂੰ ਸੋ ਠਾਨੇ ਸਨਮਾਨਾ ਸੋ ਜਾਨੋ ਉਹ ਹੋਏ ਮਹਾਨਾ ਉਹਨਾਂ ਦੀ ਜਗਤ ਦੀ ਇੱਜ਼ਤ ਕਰੇਗਾ ਉਹ ਕੁਝ ਦਿਨਾਂ ਬਾਅਦ ਹੀ ਉਹ ਬਖਤਾਵਰ ਚੌਧਰੀ ਬਿਲਕੁਲ ਕੰਗਾਲ ਹੋ ਗਿਆ ਕੱਖ ਨਾ ਰਹਿ ਗਿਆ ਘਰ ਵਿੱਚ ਖਾਣ ਨੂੰ ਤੇ ਦੂਸਰੇ ਪਾਤਸ਼ਾਹ ਦੇ ਚਰਨ ਫੜ ਕੇ ਤੇ ਆਪਣੇ ਅਪਰਾਧ ਦੀ ਉਹਨੇ ਮਾਫ਼ੀ ਮੰਗੀ ਤੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੇ ਅਨਿੰਮ ਸੇਵਾਦਾਰ ਬਾਬਾ ਬੁੱਢਾ ਸਾਹਿਬ ਜੀ ਜਿਨ੍ਹਾਂ ਦਾ ਕਿੰਨਾ ਸਨੇਹ ਸੀ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਨਾਲ ਜਿਹੜੀ ਸ਼ਸਤਰ ਵਿੱਦਿਆ ਉਹ ਵੀ ਬਾਬਾ ਬੁੱਢਾ ਸਾਹਿਬ ਜੀ ਨੇ ਛੇਵੇਂ ਪਾਤਸ਼ਾਹ ਨੂੰ ਸਿਖਾਈ ਸੀ ਔਰ ਉਹਨਾਂ ਦੇ ਬਚਨਾਂ ਦੇ ਨਾਲ ਹੀ ਉਹਨਾਂ ਦਾ ਜਨਮ ਹੋਇਆ ਸੀ ਬਚਨ ਬੜੇ ਇਤਿਹਾਸਕ ਹੁੰਦੇ ਹਨ ਮਾਤਾ ਗੰਗਾ ਜੀ ਤੋਂ ਮੰਗ ਕੀਤੀ ਪੁੱਤਰ ਦੀ ਅਤੇ ਬਾਬਾ ਬੁੱਢਾ ਸਾਹਿਬ ਜੀ ਪੁੱਠੇ ਅੱਜ ਕੱਲ੍ਹ ਦੇ ਬਾਬਿਆਂ ਮੰਮੂ ਪਾਣੀ ਦੀਆਂ ਬੋਤਲਾਂ ਲੈ ਕੇ ਨਹੀਂ ਸੀ ਬੈਠੇ ਲਾਚੀਆਂ ਕਰ ਕਰ ਨਹੀਂ ਸੀ ਦਿੰਦੇ ਬਾਬਾ ਬੁੱਢਾ ਸਾਹਿਬ ਜੀ ਮੱਝਾਂ ਗਾਵਾਂ ਦਾ ਦੁੱਧ ਚੋ ਕੇ ਅਤੇ ਗੁਰੂ ਰਾਮਦਾਸ ਦੇ ਲੰਗਰ ਵਿੱਚ ਪਟਾਇਆ ਕਰਦੇ ਸੀ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨਾਲੇ ਪ੍ਰਸ਼ਾਦਾ ਛਕੀ ਜਾ ਰਹੇ ਆ ਇੱਕ ਇੱਕ ਗੁਰਕੀ ਨਾ ਕਈ ਕਈ ਵਾਰ ਦੇ ਰਹੇ ਆ ਕੁਮਰੇ ਗ੍ਰਹਿ ਪ੍ਰਗਟੇ ਕੋ ਚੋਦਾ ਚਾ ਕਾ ਬਲ ਬਦ ਕਿਨੂ ਨਾ ਸੋਦਾ ਮਾਤਾ ਜੀ ਤੁਹਾਡੇ ਘਰ ਵਿੱਚ ਉਹ ਪੁੱਤਰ ਪੈਦਾ ਹੋਏਗਾ ਜਿਹਦਾ ਮਾਪ ਜੋਰ ਮਾਪਿਆ ਤੋਲਿਆ ਨਹੀਂ ਜਾਏਗਾ ਉਹ ਏਡਾ ਮਹਾਨ ਹੋਏਗਾ ਤੇ ਫਿਰ ਬਾਬਾ ਬੁੱਢਾ ਸਾਹਿਬ ਦੇ ਬਚਨ ਪੂਰੇ ਹੋਏ ਛੇਵੇਂ ਪਾਤਸ਼ਾਹ ਮਹਾਰਾਜ ਦਾ ਆਗਮਨ ਗੁਰੂ ਕੀ ਬਡਾਲੀ ਵਿਖੇ ਗੁਰੂ ਅਰਜਨ ਸਾਹਿਬ ਜੀ ਦੇ ਗ੍ਰਹਿ ਵਿਖੇ ਮਾਤਾ ਗੰਗਾ ਜੀ ਦੀ ਕੁੱਖ ਨੂੰ ਸ਼ਹਿਨਸ਼ਾਹ ਭਾਗ ਲਾ ਕੇ ਆਏ ਇਤਿਹਾਸਕਾਰ ਲਿਖਦੇ ਆ ਦੁਨੀਆਂ ਵਿੱਚ 19 ਸੋਹਣੇ ਮਿੱਥੇ ਗਏ 19 ਸਨਕ ਸਮੁੰਦਰ ਪਰ ਭਦਰ ਤੇ ਕਾਨ ਜੀ ਦਸਰ ਦੇ ਪੁੱਤਰ ਚਾਰੇ ਯੂਸਫ ਸੁਲੇਮਾਨ ਜੀ ਹਸਨ ਹੁਸੈਨ ਪੰਜੇ ਪਾਂਡੋ ਬਲਵਾਨ ਜੀ ਇਹ ਸਾਰੇ ਗਿਣ ਕੇ 19 ਬਣਦੇ ਆ ਸੋਹਣਿਆਂ ਵਿੱਚੋਂ ਤੇ ਇਹਨਾਂ 19 ਦਾ ਰੂਪ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਰਗਾ ਨਹੀਂ ਸੀ ਇੰਨੇ ਸੋਹਣੇ ਸਨ ਮੇਰੇ ਪਾਤਸ਼ਾਹ ਇਤਿਹਾਸਕਾਰ ਲਿਖਦੇ ਉਹਨਾਂ ਦੀ 18 ਚੱਪੇ ਮੋਟੀ ਧੌਣ ਸੀ ਚਾਂਦੀ ਦੇ ਰੁਪਈਏ ਦੇ ਨੰਬਰ ਉਹ ਪੋਟਿਆਂ ਵਿੱਚ ਮਸਲ ਕੇ ਮਟਾ ਦਿਆ ਕਰਦੇ ਸੀ ਇਹਨੇ ਮਹਾਂਬਲੀ ਸਤਿਗੁਰੂ ਜਦੋਂ ਯਾਦ ਕੀਤਾ ਬਾਬਾ ਬੁੱਢਾ ਸਾਹਿਬ ਨੇ ਛੇਵੇਂ ਪਾਤਸ਼ਾਹ ਕਿਸ ਤਰ੍ਹਾਂ ਘੋੜਿਆਂ ਤੇ ਕਾਠੀਆਂ ਪਾ ਕੇ ਸਿੱਖਾਂ ਸਮੇਤ ਬਾਬਾ ਬੁੱਢਾ ਸਾਹਿਬ ਜੀ ਨੂੰ ਮਿਲਣ ਦੀ ਤਿਆਰੀ ਕਰ ਰਹੇ ਆ ਉਹਨਾਂ ਲੈਣਾਂ ਨੂੰ ਤੁਹਾਡੇ ਸਾਹਮਣੇ ਇੰਜ ਬਿਆਨ ਕੀਤਾ ਜਾਵੇ ਕੁੱਝੀਆਂ ਸੁਨੇਹਾਂ
ਜਦੋਂ ਬੰਦੀ ਛੋੜਨੋ ਖੇਤੀ ਬਾੜ ਸਾਈਆਂ ਤੂੰ ਅਸਾਂ ਦੀ ਲੋੜਨੋ ਖੇਤੀ ਬਾੜ ਸਾਈਆਂ ਤੂੰ ਅਸਾਂ ਦੀ ਲੋੜਨੋ ਓ ਛਿੰਨ ਪਰ ਪਾਤਸ਼ਾਲਾ ਤੇਰ ਲਈ ਨੇ ਕਰ ਲਈ ਤਿਆਰੀ ਛੇਵੀਂ ਪਾਤਸ਼ਾਹੀ ਨੇ ਸ਼ਾਹੀ ਨੇ ਪੁੱਜਿਆ ਸੁਨੇਹਾ ਜਦੋਂ ਬੰਦੀ ਛੋੜਨੋ ਖੇਤੀ ਬਾੜ ਸਾਈਆਂ ਤੂੰ ਅਸਾਂ ਦੀ ਲੋੜਨੋ ਖੇਤੀ ਬਾੜ ਸਾਈਆਂ ਤੂੰ ਅਸਾਂ ਦੀ ਲੋੜਨੋ ਓ ਛਿੰਨ ਪਰ ਪਾਤਸ਼ਾਹਾ ਤੇਰ ਲਈ ਨੇ ਗੁਰੂ ਘਰ ਪ੍ਰੀਤ ਦੀ ਪੁਰਾਣੀ ਰੀਤ ਹੈ ਗੁਰੂ ਘਰ ਪ੍ਰੀਤ ਦੀ ਪੁਰਾਣੀ ਰੀਤ ਹੈ ਓ ਹੁਕਮ ਤਿਆਰੀ ਕੀਤਾ ਵਾਹੋ ਦਾਹੀ ਨੇ ਕਰ ਲਈ ਤਿਆਰੀ ਛੇਵੀਂ ਪਾਤਸ਼ਾਹੀ ਨੇ ਪਲੋ ਪਲੀ ਕੋੜਿਆਂ ਤੇ ਜੀਨਾ ਕਸਿਆ ਖਿੱਚੀ ਜਾੜ ਖਿੱਚਾ ਮੋਹ ਚ ਕਰਸਿਆ ਖਿੱਚੀ ਜਾੜ ਖਿੱਚਾ ਮੋਹ ਚ ਕਰਸਿਆ ਓ ਧੰਨ ਬਾਬਾ ਬੁੱਢਾ ਕਿਹਾ ਰੱਗ ਰਾਈ ਨੇ ਕਰ ਲਈ ਤਿਆਰੀ ਛੇਵੀਂ ਪਾਤਸ਼ਾਹੀ ਨੇ ਕਰ ਲਈ ਤਿਆਰੀ ਛੇਵੀਂ ਪਾਤਸ਼ਾਹੀ ਨੇ ਓਏ ਛੇਤੀ ਚੱਲੋ ਤੇਜ ਚੱਲੋ ਛੇਤੀ ਚੱਲੋ ਤੇਜ ਚੱਲੋ ਲਾਵੋ ਦੇਰ ਨਾ ਬੀਤਿਆ ਵਕਤ ਹੱਥ ਆਉਣਾ ਫੇਰ ਬੀਤਿਆ ਵਕਤ ਹੱਥ ਆਉਣਾ ਫੇਰਨਾ ਲੈ ਜਾਂਦੀ ਹੱਥ ਨਾਲੇ ਜਾਂਦੇ ਹੱਥ ਉੱਪਰ ਉਠਾਈ ਨੇ ਕਰ ਲਈ ਤਿਆਰੀ ਛੇਵੀਂ ਪਾਤਸ਼ਾਹੀ ਨੇ ਬਾਣੀ ਜੈਸੀ ਹੋਰ ਨੀ ਕਿਸੇ ਦੀ ਊਰਜਾ ਬਾਣੀ ਜੈਸੀ ਹੋਰ ਨੀ ਕਿਸੇ ਦੀ ਊਰਜਾ ਓ ਮਾਣ ਪਾਉਂਦੇ ਜਿਹੜੇ ਘਰ ਦੇ ਕਮਾਈ ਨੇ ਕਰ ਲਈ ਤਿਆਰੀ ਛੇਵੀਂ ਪਾਤਸ਼ਾਹੀ ਨੇ ਉਹਨਾਂ ਨੂੰ ਕੀ ਨਦੀਆਂ ਨੇ ਠੱਲਾ ਪਾਉਣੀਆਂ ਉਹਨਾਂ ਨੂੰ ਕੀ ਨਦੀਆਂ ਨੇ ਠੱਲਾ ਪਾਉਣੀਆਂ ਤਿੰਨੋਂ ਲੋਕ ਇਸੇ ਕੀਤੀ ਰੋਸ਼ਨਾਈ ਨੇ ਕਰ ਲਈ ਤਿਆਰੀ ਛੇਵੀਂ ਪਾਤਸ਼ਾਹੀ ਨੇ ਸ਼ਾਹੀ ਨੇ
ਪਤਾ ਯਾਦ ਕਰ ਰਹੇ ਹਜ਼ੂਰ ਨੂੰ ਬਾਬਾ ਬੁੱਢਾ ਯਾਦ